मोदी सरकार ने तीन कानून है जोड़े वो साल पिछों वापस ले हैं तो वापस लेके 9 दिसंबर में साढ़े लिखती तौर पर कुछ गरंटियां दत्तिया सगिया जिदे MSP कानून बनाने वास्ते एक कमेटी बनानी थी जिदे नाल आपां नूं सारियां फसलां दे जिहड़े ओह जिन्ने खर्चे मुताबक 1.5 गुणा मुल मिलने से वह कमेटी ने अपने रेट नियत करने से जिहड़ा लखमीपुर अपने किसानों से रोसमई शांतमई प्रोटेस्ट करते किसानों से BJP के टोनी मिश्रा ने गड्डी चढ़ाई थी लताड़े से 4 किसान तो 1 पत्रकार की जी उ शहीद हो गए से उन्होंने जोड़े दोषी सके मंत्री वो अजे भी अपने अहदे पर उसी तरह कायम है जबकि सिट ने यह साबित कर दिया कि यह दोषी है अजे तक वो अहदे पर लाए नहीं गया मोदी सरकार इदा ही बैठिया वापस लेने सरकार मन गई अपनी गलती तो वह सरकार मनी है कि असी केस वापस लाऊंगी किसानों से पर अजे अपने परचे उसी तरह खड़े हैं। अज आप विश्वासघात से मना रहे हैं कि मोदी ने साडे नाल विश्वासघात किया तो राष्ट्रपति ये मेमोरेंडम राही असी मंग करते हैं भी ये जिन्हिया भी मंगा ये जिहड़ियां वो मनिया वो लागू करिया जाण ते मैं अपने विच अपने भारतीय किसान यूनियन सिद्धू करते गीत प्रधान मेहर सिंह जिहड़ी खड़े हैं मैं उन्होंने बेनती करदा कि वह भी चंद शब्द जोड़े वो अपने किसानों को सांझे कर किसान भी जो आप कादे वास्ते कट्ठे हुए हैं वो लगभग ज्ञान सिंह ने क्लीयर कर दिता है कि मोदी सरकार ने कानून वापस लाए वो भी कद लाए जब वो नक में तावा आ गया हीर देख के उदे विच आप सैकड़े करोड़ रुपए का नुकसान करा के आए तो लगभग 750 कीमती जाना दुकाना दिया उस मोर्चे उस तो बाद मजबूर हो के जो मोदी सरकार को कानून वापस करने पे तो इन्हें आप 15 दिन 20 दिन बाद बैठे दिल्ली के मोर्चे विचों क्यों बैठे कि साड़ियां रहिंदियां मंगां बाकी भी पूरियां करियां जाण तो मोदी सरकार ने अपन विश्वास दे दिता कि तुहाडियां ये मंगां जिहड़ियां 4-5 मंगां ये भी पूरियां कर दित्तियां जाणगियां जिहड़ा विचों सब तो मेन हैगी आ साडी MSP बारे क्योंकि उस किसान मैंबर भी 2-3 लाए जाने से सरकारी नुमाइंदियां ने बैठ के तय करना सी कि 21-22 फसलों की जिन्हों की कीमत बढ़ी जाती है वो कीमत जायज़ कितनी होती है क्योंकि सानू किसानों अज तक जायज़ कीमत कदे मिली ही नहीं साडा जो खर्च होंगे वह ही पूरा होंगे सानू जिहड़ा 1.5 गुणा मुनाफा इन्होंने कहा वो कदे भी मिलिया नहीं है इस करके वो कमेटी ने सिफारिश कर रही थी पर मोदी सरकार इन सिफारिशों तो मुकर गया होर तो होर ये कई रोज जाने कि केस वापस हो लेंगे होर थोड़ी गल छो अपने जिले मोहाली के साढ़े 12 किसानों वो इन्होंने उतों संभल आ गया वाले तो जिस दिन 26 नवंबर को आप बैरीकेड तोड़े से उन्होंने जिन्हों जिन्हों के 9,000 दे सी उन्हां पर पर्चे दर्ज करके ना वो संभल भेज तो दिल्ली के साथे भी 4-5 बंदे इस इलाके के अपने हैगे है जो अपने हस्पताल अपने को जवाब के थोड़ी उम्र वाले जिन्हों नजायज़ तौर पर दिल्ली के परचे दर्ज करके अंदर जेलों में रखा गया कि जे परचे दर्ज नहीं होंगे साढ़े वो किसान दिल्ली के हरियाणे के केस झगड़ जाएंगे 1,000 रुपए का खर्च करे तो अपना टाइम बर्बाद करे कि वो जायज़ है वो आप वापस कराने हैं
जिन्ना चिर साडे किसानां दे परचे आ जिहड़े होए पे उह वापस नहीं हुंदे उन्ना चिर आपां इह कि टीचर बंद नहीं हुंदे करदे। हो सकदा है ਇਹ ਇਲੈਕਸ਼ਨਾਂ ਤੋਂ ਬਾਅਦ ਜੇ ਮੋਦੀ ਸਰਕਾਰ ਨਾ ਬਣੀ ਸਾਨੂੰ ਕਿਤੇ ਦੁਆਰਾ ਦਿੱਤੀ ਦਾ ਧਰਨਾ ਫੇਰ ਨਾ ਲਾਉਣਾ ਪਏ ਤੇ ਮੰਗਾਂ ਪੂਰੀਆਂ ਕਰਾਉਣ ਵਾਸਤੇ ਆਪਾਂ ਦਿੱਲੀ ਵੀ ਦੁਬਾਰਾ ਘੇਰ ਸਕਦੇ ਹਾਂ। ਸੋ ਉਸਦੇ ਵਾਸਤੇ ਅੱਜ ਆਲ ਇੰਡੀਆ ਦੇ ਉੱਤੇ ਇਕੱਲੇ ਪੰਜਾਬ ਵਿੱਚ ਨਹੀਂ ਆਲ ਇੰਡੀਆ ਦੇ ਵਿੱਚ ਜਿਸ ਤਰ੍ਹਾਂ ਯੂਪੀ ਰਾਜਸਥਾਨ ਹਰਿਆਣਾ ਪੰਜਾਬ ਵਿੱਚ ਵੱਧ ਚੜ੍ਹ ਕੇ ਹੈ ਅਤੇ ਆਪਾਂ ਸਾਥ ਸਾਰੀਆਂ ਸਟੇਟਾਂ ਦੇ ਰਹੀ ਹੈ ਆਪਾਂ ਹਰ ਜਗ੍ਹਾ ਅੱਜ ਆ ਜਿਹੜਾ ਇਹਨਾਂ ਦੇ ਪੁਤਲੇ ਫੂਕ ਕੇ ਕੇਂਦਰ ਸਰਕਾਰ ਦੇ ਆਪਾਂ ਰੋਸ ਤਿਆਰ ਕਰ ਰਹੇ ਹਾਂ। ਇਹ ਜਾਂ ਤਾਂ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਸਾਡੀਆਂ ਸਾਰੀਆਂ ਮੰਗਾਂ ਉਹਨਾਂ ਵਾਸਤੇ ਲਾਗੂ ਕਰ ਅਤੇ MSP ਵਾਲੀ ਕਮੇਟੀ ਬਣਾ, ਨਹੀਂ ਤਾਂ ਕਿਸਾਨ ਮਜਬੂਰ ਹੋਣਗੇ ਅਗਲਾ ਐਕਸ਼ਨ ਆ ਜਿਹੜਾ ਉਹ ਲੈਣ ਵਾਸਤੇ। ਉਸ ਦੇ ਸੰਬੰਧ ਵਿੱਚ ਹੀ ਆਪਾਂ ਅੱਜ ਇੱਥੇ ਇਕੱਤਰਿਤ ਹੋਏ ਹਾਂ ਅਤੇ ਇਹ ਆਪਾਂ ਇੱਕ ਇਹ ਵੀ ਅੱਜ ਆਪਣੇ ਕਿਸਾਨਾਂ ਨੂੰ ਆਪਾਂ ਔਫਰ ਦਿੱਤੀ ਹੋਈ ਸੀ ਕਿ ਆਪਾਂ ਕਿਤੇ ਦੂਰ ਦੁਰਾਡੇ ਇਕੱਠੇ ਬਹੁਤੇ ਵੱਡੇ ਇਕੱਠ ਨਹੀਂ ਕਰਨੇ, ਜਿੱਥੇ ਵੀ ਕਿਸੇ ਨੂੰ DC ਦਫ਼ਤਰ ਨੇੜੇ ਪੈਂਦਾ, ਕਿਸੇ ਨੂੰ SDF ਦਫ਼ਤਰ ਨੇੜੇ ਪੈਂਦਾ ਜਾਂ ਹੋਰ ਵੀ ਪਬਲਿਕ ਥਾਵਾਂ ਜਿੱਥੇ ਆਪਾਂ ਕਰ ਸਕਦੇ ਹਾਂ ਉੱਥੇ ਇਕੱਠੇ ਹੋ ਅਤੇ ਸਰਕਾਰ ਦੇ ਪੁਤਲੇ ਫੂਕ ਕੇ ਆਪਾਂ ਰਾਸ਼ਟਰਪਤੀ ਨੂੰ ਮੈਮੋਰੈਂਡਮ ਭੇਜਣਾ ਕਿ ਇਹ ਬੱਕਾ ਸਾਡੀਆਂ ਪੂਰੀਆਂ ਕਰਾ। ਉਹਦੇ ਸੰਬੰਧ ਵਿੱਚ ਆਪਾਂ ਇਹ ਮੈਮੋਰੈਂਡਮ ਦੇਣ ਵਾਸਤੇ ਵੀ ਟੈਕ ਕਰਾਇਆ ਹੋਇਆ ਦੇਵਾਂਗੇ SDF ਨੂੰ ਅਤੇ ਆਪਾਂ ਇਹ ਪੁਤਲਾ ਬਣਾ ਕੇ ਰੱਖਿਆ ਅਤੇ ਇੱਕ ਰੋਜ਼ਗਾਰ ਕਰਨ ਵਾਸਤੇ ਪੁਤਲਾ ਵੀ ਫੂਕਾਂਗੇ। ਆਪਣੇ ਹੋਰ ਵੀ ਅੱਜ ਮੋਹਾਲੀ ਜ਼ਿਲ੍ਹੇ ਦੇ ਵਿੱਚ ਜਿਸ ਤਰ੍ਹਾਂ ਡੇਰਾਬੱਸੀ ਕਸ਼ਮੀਰ 'ਚ ਕਰ ਰਹੇ ਹਾਂ, ਮੋਹਾਲੀ ਵਾਲੇ ਮੋਹਾਲੀ 'ਚ ਕਰ ਰਹੇ ਹਾਂ, ਆਪਾਂ ਖਰੜ ਵਾਲੇ ਖਰੜ 'ਚ ਕਰ ਰਹੇ ਹਾਂ, ਬਰਿੰਦੇ ਵਾਲੇ ਬਰਿੰਦੇ ਕਰ ਰਹੇ ਹਾਂ। ਆਪਾਂ ਜਿੱਥੇ ਵੀ ਕਿਤੇ ਨੇੜੇ ਪਿਆ ਕੋਈ ਦਫ਼ਤਰ ਕਿਸੇ ਨੂੰ ਉੱਥੇ ਹੀ ਇਲਾਕੇ ਦੇ ਸਰਕਾਰਮ ਕਿਸਾਨ ਆ ਇਕੱਠੇ ਹੋ ਕੇ ਆਪਾਂ ਰੋਜ਼ ਦਿਖਾ ਰਹੇ ਹਾਂ ਅਤੇ ਮੋਦੀ ਸਰਕਾਰ ਇਹ ਨਾ ਸਮਝੇ ਕਿ ਕਿਸਾਨ ਉਹਨਾਂ ਜਾਤੀਆਂ ਨੂੰ ਭੁੱਲ ਗਏ, ਕਿਸਾਨ ਅਜੇ ਤੱਕ ਭੁੱਲੇ ਨਹੀਂ ਅਤੇ ਨਾ ਕਦੇ ਭੁੱਲਣਗੇ ਕਿਉਂਕਿ ਸਾਡੇ ਦਾ ਇੰਨਾ ਜ਼ਿਆਦਾ ਅਨਰਥ ਉਹਨੇ ਕਰਿਆ, ਉਹ ਭੁੱਲਣ ਵਾਲਾ ਨਹੀਂ ਹੈਗਾ। ਸੋ ਉਹਨੂੰ ਫਿਰ ਇੱਕ ਵਾਰੀ ਯਾਦ ਕਰਾਉਂਦੇ ਹਾਂ ਕਿ ਜੋ ਮੰਗਾਂ ਸਾਡੇ ਨਾਲ ਪਹਿਲਾਂ ਕਹਿਤਾ ਸੀ ਪੂਰੀਆਂ ਕਰਨ ਦਾ, ਜਾਂ ਤਾਂ ਉਹਨਾਂ ਨੂੰ ਪੂਰੀਆਂ ਕਰ ਦੇ, ਨਹੀਂ ਤਾਂ ਐਜੀਟੇਸ਼ਨ ਬਹੁਤ ਵੱਡੀ ਪਹਿਲਾਂ ਨਾਲੋਂ ਵੀ ਵੱਡੀ ਹੋਊਗੀ। ਕੇਂਦਰ ਸਰਕਾਰ ਦੇ ਵਿਰੁੱਧ ਉਹਦੇ ਵਾਸਤੇ ਤਿਆਰੀ ਕਰਨਾ ਕਿ ਉਸ ਐਜੀਟੇਸ਼ਨ ਦੇ ਨਾਲ ਕਿਸ ਤਰ੍ਹਾਂ ਨਜਿੱਠਣਾ, ਇਹ ਕੇਂਦਰ ਸਰਕਾਰ ਦੇਖੇ ਚੁੱਕੀ ਹੈ ਕਿ ਕਿਸਾਨ ਪਿੱਛੇ ਨਹੀਂ ਹਟੂਗਾ ਜਿੰਨਾ ਚਿਰ ਕਿਸਾਨੀ ਨੂੰ ਬਚਾਉਣ ਵਾਸਤੇ ਇਹ ਮੰਗਾਂ ਜਿਹੜੀਆਂ ਪੂਰੀਆਂ ਨਹੀਂ ਹੁੰਦੀਆਂ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਹੈ ਕਿ ਆਪਾਂ ਇੱਥੇ ਇਹਦੇ ਕੰਮ ਦੇ ਰੁਝੇਵੇਂ ਛੱਡ ਕੇ ਇੱਥੇ ਇਕੱਤਰਿਤ ਹੋਏ ਹਾਂ ਕਿ ਆਪਾਂ ਇਸ ਪੁਤਲੇ ਨੂੰ ਫੂਕ ਕੇ। ਪੱਤਰਕਾਰ ਵੀਰ ਮੇਰੇ ਆਏ ਹੋਏ ਹੈ, ਉਹਨਾਂ ਨੂੰ ਵੀ ਬੇਨਤੀ ਹੈ ਕਿ ਸਾਡਾ ਅੱਜ ਦਾ ਇਹ ਮਜ਼ਾਰੇ ਦਾ ਜਿਹੜਾ ਉਹ ਚੰਗੀ ਤਰ੍ਹਾਂ ਬਣਾ ਕੇ ਖਬਰਾਂ ਨੂੰ ਲਾ ਦਿਓ ਤਾਂ ਕਿ ਕੇਂਦਰ ਸਰਕਾਰ ਨੂੰ ਪਤਾ ਲੱਗ ਸਕੇ ਕਿ ਇਲਾਕੇ ਦਾ ਕਿਸਾਨ, ਸਾਰੇ ਪੰਜਾਬ ਦਾ ਕਿਸਾਨ ਕਿੰਨਾ ਦੁਖੀ ਹੈ, ਇਹਨਾਂ ਮੰਗਾਂ ਨੂੰ ਪੂਰੀਆਂ ਕਰਾਉਣ ਵਾਸਤੇ ਕਿੰਨਾ ਉਤਾਵਲਾ। ਸੋ ਆਪਾਂ ਉਹਨਾਂ ਚਿਰ ਐਜੂਕੇਸ਼ਨ ਅਤੇ ਆਪਾਂ ਆਪਣੇ ਕਿਸਾਨ ਵੀਰਾਂ ਨੂੰ ਦੋ ਚਾਰ ਹੋਰ ਆ ਰਹੇ ਸੀ ਉਹਨਾਂ ਨੂੰ ਦੇਖਦੇ ਹਾਂ, ਉਸ ਤੋਂ ਬਾਅਦ ਆਪਾਂ 5-7 ਮਿੰਟ ਦੇ ਵਿੱਚ ਇਸ ਪੁਤਲੇ ਨੂੰ ਅੱਗ ਲਾ ਕੇ SDF ਸਾਹਿਬ ਨੂੰ ਮੰਗ ਪੱਤਰ ਦੇ ਕੇ ਆਪਾਂ ਇੱਥੋਂ ਵਾਪਸੀ ਕਰਾਂਗੇ ਕਿਉਂਕਿ ਇਲੈਕਸ਼ਨ ਦੇ ਦਿਨ ਵੀ ਹੈਗੇ ਆ। ਉਹਦੇ ਸੰਬੰਧ ਵਿੱਚ ਵੀ ਇੱਕ ਗੱਲ ਮੈਂ ਜ਼ਰੂਰ ਕਰਨੀ ਚਾਹੁੰਦਾ ਕਿ ਆਪਣੀ ਪਾਰਟੀ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਜਿਸ ਦਿਨ ਤੋਂ ਕਿਸਾਨ ਯੂਨੀਅਨ ਬਣਾਈ ਹੈ, ਆਪਾਂ ਕਦੇ ਐਲਾਨ ਕਰਕੇ ਕਿਸੇ ਪਾਰਟੀ ਦੀ ਮਦਦ ਨਹੀਂ ਕੀਤੀ ਅਤੇ ਨਾ ਹੀ ਆਪਾਂ ਇਸ ਸਾਲ ਮਦਦ ਕਿਸੇ ਦੀ ਕਰਨੀ ਹੈ। ਆਪਣੀ ਪਾਰਟੀ ਦਾ ਫੈਸਲਾ ਹੈ, ਸੰਯੁਕਤ ਮੋਰਚੇ ਦੀਆਂ ਵੱਡੀਆਂ ਪਾਰਟੀਆਂ ਸਾਰੀਆਂ ਦਾ ਇਹ ਫੈਸਲਾ ਹੈ, ਚਾਹੇ ਕਿਰਤੀ ਕਿਸਾਨ ਯੂਨੀਅਨ ਵਾਲੇ 4-5 ਗਰੁੱਪ ਹੈ, ਚਾਹੇ ਅਗਰਾਹਾ ਗਰੁੱਪ ਹੈ, ਚਾਹੇ ਸਿੱਧੂਪੁਰ ਗਰੁੱਪ ਹੈ, ਜਿੱਡੀਆਂ ਪੱਟੀਆਂ ਜਥੇਬੰਦੀਆਂ ਆਪਣਾ ਇਹ ਫੈਸਲਾ ਹੈ ਕਿ ਅਸੀਂ ਨਾ ਇਲੈਕਸ਼ਨ ਲੜਨੀ ਹੈ, ਨਾ ਇਲੈਕਸ਼ਨ ਦੇ ਵਿੱਚ ਕਿਸੇ ਪਾਰਟੀ ਦੀ ਮਦਦ ਕਰਨ ਦਾ ਐਲਾਨ ਕਰਨਾ। ਆਪਾਂ ਵੋਟ ਕਿਹਨੂੰ ਪਾਉਣੀ ਹੈ, ਜਿਸ ਤਰ੍ਹਾਂ ਪਿਛਲੀਆਂ ਇਲੈਕਸ਼ਨਾਂ ਵਿੱਚ ਵੋਟ ਪਾਉਂਦੇ ਹੈ, ਕੈਂਡੀਡੇਟਾਂ ਨੂੰ ਦੇਖੋ, ਕੈਂਡੀਡੇਟਾਂ ਨੂੰ ਪਛਾਣੋ, ਉਹਨਾਂ ਪਾਰਟੀਆਂ ਦੀ ਪਰਖ ਕਰੋ ਕਿ ਕਿਸਾਨੀ ਵਾਸਤੇ ਕਿਹੜਾ ਕੈਂਡੀਡੇਟ ਚੰਗਾ ਹੋ ਸਕਦਾ, ਕਿਹੜੀ ਪਾਰਟੀ ਚੰਗੀ ਹੋ ਸਕਦੀ ਹੈ।
ਸੋਚ ਸਮਝ ਕੇ ਆਪਣੇ ਉਹਨਾਂ ਕੈਂਡੀਡੇਟਾਂ ਨੂੰ ਵੋਟ ਪਾ ਦਿਓ। ਇਹ ਗੱਲ ਤੁਹਾਨੂੰ ਤਾਂ ਦੱਸਣੀ ਪੈਂਦੀ ਹੈ ਕਿਉਂਕਿ ਇਕੱਲੇ ਇਕੱਲੇ ਕਿਸਾਨ ਵੀ ਬਹੁਤ ਪੁੱਛਦੇ ਹੈ ਕਿ ਜੇ ਆਪਾਂ ਇਲੈਕਸ਼ਨ ਨਹੀਂ ਲੜਦੇ ਆਪਾਂ ਵੋਟ ਕਿਹਨੂੰ ਪਾਉਣੀ ਹੈ। ਵੋਟ ਪਾਉਣਾ ਤੁਹਾਡਾ ਹੱਕ ਹੈ, ਤੁਹਾਡੀ ਮਰਜ਼ੀ ਹੈ। ਜਿਹੜਾ ਵੀ ਕੈਂਡੀਡੇਟ ਚੰਗਾ ਲੱਗਦਾ ਤੁਸੀਂ ਉਹਨੂੰ ਵੋਟ ਪਾ ਸਕਦੇ ਹੈ। ਆਪਣੀ ਗੱਲ ਨੂੰ ਸਮਾਪਤ ਕਰਦਾ ਹੋਇਆ ਤੁਹਾਨੂੰ ਸਾਰਿਆਂ ਨੂੰ ਫਤਿਹ ਬੁਲਾਉਂਦਾ ਅਤੇ ਤੁਹਾਡਾ ਇੱਥੇ ਆਉਣ 'ਤੇ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੋਰ ਸੀਗੀ, ਜਿਸ ਤਰ੍ਹਾਂ ਆਪਾਂ ਆਪਣਾ ਮੁੱਖ ਧੰਦਾ ਖੇਤੀ ਦਾ, ਖੇਤੀ ਦੇ ਵਿੱਚ ਹਰ ਰੋਜ਼ ਜਿਹੜੀਆਂ ਉਹ ਜਿੰਨੇ ਵੀ ਖਰਚੇ ਵੱਧ ਰਹੇ ਹੈ ਅਤੇ ਆਪਣੇ ਜਿਹੜੇ ਆਮਦਨ ਹੈ ਉਹ ਘੱਟ ਰਹੀ ਹੈ ਅਤੇ ਉਹਦੇ ਬਾਰੇ ਤਾਂ ਲੜੇ ਰਹੇ ਹੈ। ਦੂਜੇ ਪਾਸੇ ਆਪਣੇ ਪਾ ਇੱਕ ਧੰਦਾ ਜਿਹੜਾ ਨਾਲ ਮਿਲਦਾ ਸੀਗਾ ਉਹ ਇੱਕ ਦੁੱਧ ਦਾ ਸੀਗਾ, ਉਹਦੇ 'ਤੇ ਵੀ ਹਰ ਬੰਦਾ ਜਿਹੜਾ ਉਹ ਦੋ ਦੋ ਚਾਰ ਚਾਰ ਕਿਲੋ ਵੇਚ ਕੇ ਚੰਗਾ ਗੁਜ਼ਾਰਾ ਕਰਦਾ ਸੀ। ਅਤੇ ਆਹ 11 ਜਨਵਰੀ ਤੋਂ ਮਿਲਕ ਫੈਡ ਨੇ ਜਿਹੜਾ ਉਹ ਦੁੱਧ ਦੇ ਰੇਟ 2 ਰੁਪਏ ਲੀਟਰ ਘਟਾ ਦੇ ਅਤੇ ਦੁੱਧ ਉਤਪਾਦਕਾਂ ਨੇ ਉੱਥੇ ਪ੍ਰੋਟੈਸਟ ਕੀਤਾ ਅਤੇ ਮੰਗ ਵੀ ਕੀਤੀ ਹੈ ਅਤੇ ਇਹ ਵੀ ਕਿਹਾ ਵੀ ਮੋਹਾਲੀ ਪਲਾਂਟ ਸਮਰੱਥ ਹੈ ਦੁੱਧ ਦਾ ਰੇਟ ਦੇਣ ਵਾਸਤੇ, ਇਹਦੇ ਕੋਲ ਪੈਸੇ ਵੀ ਹੈਗੇ ਅਤੇ ਮੋਹਾਲੀ ਦੇ ਜਿਹੜੇ ਦੁੱਧ ਉਤਪਾਦਕ ਹੈ ਇਹਨਾਂ ਨੂੰ ਤੂੜੀ ਵੀ ਮਹਿੰਗੀ ਮਿਲਦੀ ਹੈ, ਉਰੇ 850 ਰੁਪਈਏ, ਜੇ ਖੰਨਾ ਲੈ ਲਿਆ ਤਾਂ 600 ਰੁਪਈਏ ਹੈ, ਜੇ ਮੱਕੀ ਉੱਧਰ ਲੈ ਲਿਆ 220 ਰੁਪਈਏ, ਇੱਥੇ 250 ਰੁਪਈਏ ਹੈ। ਅਤੇ ਹੋਰ ਖਾਣ ਦੇ ਰੇਟ ਹੈ ਜਿਹੜੇ ਉਹ 1.5 ਗੁਣਾ ਹੋ ਗਏ ਤੁਸੀਂ ਸਾਰੇ ਜਾਣਦੇ ਹੈ ਅਤੇ ਲੇਬਰ ਬੋਡੀ ਮੁਸ਼ਕਲ ਮਿਲਦੀ ਹੈ ਅਤੇ ਉਹਨਾਂ ਨੂੰ ਅਸੀਂ ਮੰਗ ਕਰੀ ਸੀਗੀ ਵੀ ਜਾਂ ਤਾਂ 1 ਫਰਵਰੀ 'ਤੇ ਦੁੱਧ ਦਾ ਰੇਟ ਲਾਗੂ ਕਰ ਦਿਉ, 2 ਰੁਪਈਏ ਵਾਪਸ ਸਾਡੇ ਸ਼ੁਰੂ ਕਰ ਦਿਉ, ਨਹੀਂ ਅਸੀਂ 2 ਤਰੀਕ ਨੂੰ ਅਨਾਜ ਮੰਡੀ ਖਰੜ ਵਿਖੇ ਅਤੇ ਹੋਰ ਜਥੇਬੰਦੀਆਂ ਨੂੰ ਵੀ ਬੁਲਾਇਆ ਅਤੇ ਮੀਟਿੰਗ ਕਰੂੰਗੇ, ਫੈਸਲਾ ਕਰੂੰਗੇ ਵੀ ਧਰਨਾ ਕਿਸ ਤਰੀਕ 'ਤੇ ਸ਼ੁਰੂ ਕਰਨਾ। ਹੋ ਸਕਦਾ 4 ਤਰੀਕ 'ਤੇ ਸ਼ੁਰੂ ਹੋਵੇ ਅਤੇ 2 ਤਰੀਕ ਨੂੰ ਮੈਂ ਜਿੰਨੇ ਵੀ ਆਗੂ ਖੜ੍ਹੇ ਆ ਉਹਨਾਂ ਨੂੰ ਬੇਨਤੀ ਕਰਦਾ ਵੀ ਉਹ ਇੱਥੇ ਮੰਡੀ ਦੇ ਵਿੱਚ ਅਨਾਜ ਮੰਡੀ ਦੇ ਵਿੱਚ 11 ਵਜੇ ਉਸ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਤਾਂ ਕਿ ਅਗਲਾ ਫੈਸਲਾ ਜਿਹੜਾ ਦੁੱਧ ਉਤਪਾਦਕਾਂ ਦੇ ਹਿੱਤ ਦੇ ਵਿੱਚ ਮਿਲਕ ਪਲਾਂਟ ਅੱਗੇ ਕਿੱਦਾਂ ਦਾ ਐਜੀਟੇਸ਼ਨ ਕਰਨਾ ਉਹ ਲਾਗੂ ਕਰਾਉਣ ਵਾਸਤੇ ਉਹ ਸ਼ਾਮਲ ਹੋਣ। ਅਤੇ ਇੰਨਾ ਕੁਛ ਕਹਿੰਦਾ ਹੋਇਆ ਮੈਂ ਫਤਿਹ ਅਰਜ ਕਰਨਾ, ਵਾਹਿਗੁਰੂ ਜੀ ਕਾ ਖਾਲਸਾ। ਕਿਸੇ ਹੋਰ ਬੰਦੇ ਨਾਲ 2 ਸ਼ਬਦ ਕਹਿਣੇ ਹੋ ਮੈਂ ਆ ਜਾਓ। ਕਿਸੇ ਦੇ ਲੋਟ ਆਉਣਾ ਹੈ ਕਿਸੇ ਦੇ ਲੋਟ ਆਉਣਾ ਆਉਣਾ ਨਹੀਂ ਸੀ ਚਾਹੀਦਾ ਉੱਥੋਂ ਦਿੱਲੀ ਤੋਂ ਜਦ ਤੱਕ ਆਉਂਦੇ ਨਹੀਂ ਸੀ ਆਉਣਾ ਨਹੀਂ ਚਾਹੀਦਾ ਦਿੱਲੀ ਹੁਣ ਸਾਰੇ ਪਟ ਗਏ ਹੁਣ ਗਲਤ ਕੰਮ ਹੋ ਗਿਆ ਨਾ ਪਰ ਜਦੋਂ ਸਾਰੀਆਂ ਚਲੋ ਆਜੋ ਸਾਰੇ ਸਰਕਾਰ ਭਾਰਤੀ ਪਛਾਣ ਜਿੰਦਾਬਾਦ।
बच गए बच गए।